ਕੈਨੇਡਾ ਦੇ ਵਿੱਚ ਅਪ੍ਰੈਲ ਮਹੀਨਾ ਸਿੱਖ ਹੈਰੀਟੇਜ ਮੰਥ ਵਜੋਂ ਮਨਾਇਆ ਜਾਂਦਾ ਹੈ ਅਤੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਇਸ ਮਹੀਨੇ ਕੇਸਰੀ ਨਿਸ਼ਾਨ ਸਾਹਿਬ ਝੁਲਾਏ ਜਾਂਦੇ ਨੇ। ਪੰਜਾਬੀਆਂ ਦੇ ਗੜ੍ਹ ਬਰੈਂਪਟਨ ਸ਼ਹਿਰ ਦੇ ਸਿਟੀ ਹਾਲ ਦੇ ਵਿੱਚ ਫਲੈਗ ਰੇਜ਼ਿੰਗ ਸਮੇਂ ਮੇਅਰ, ਕੌਂਸਲਰਜ਼, MPPs, ਸਮਾਜਿਕ ਕਾਰਕੁਨ ਅਤੇ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦਿਆਂ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਲੋਕਾਂ ਨੇ ਹਾਜ਼ਰੀ ਭਰੀ। ਬੁਲਾਰਿਆਂ ਨੇ ਖਾਲਸੇ ਦੇ ਮਾਣਮੱਤੇ ਇਤਿਹਾਸ ਉੱਤੇ ਚਾਨਣਾ ਪਾਇਆ ਅਤੇ ਫਲੈਗ ਰੇਜ਼ਿੰਗ ਇਵੈਂਟ ਦੇ ਫਾਊਂਡਰ ਸਵਰਗਵਾਸੀ ਸੁਖਮਿੰਦਰ ਸਿੰਘ ਹੰਸਰਾ ਨੂੰ 1 ਮਿੰਟ ਦਾ ਮੌਨ ਰੱਖ ਕੇ ਸ਼ਰਧਾਂਜਲੀ ਦਿੱਤੀ ਗਈ। ਪੇਸ਼ ਹੈ ਬਰੈਂਪਟਨ ਤੋਂ ਇਸ ਮੌਕੇ ਚਮਕੌਰ ਸਿੰਘ ਮਾਛੀਕੇ ਦੀ ਇਹ ਖਾਸ ਰਿਪੋਰਟ। Probably the best turnout we've ever had, and we're here because we want to celebrate Sikh Heritage Month and this annual flag raising. And Harpreet, I'd be remiss not to note that this year, obviously, we had the moment of silence. It's a tremendous loss for our city that we lost Sam Hansra. This event, when I think of this event, I think of Sam. I think of the fact that he would organize it, just such a force of nature in our community. And I want to extend my condolences on behalf of the city of Brampton to the Hansra family. He meant a lot to our city, and I know he meant a lot to the Sikh community across our country, and so that moment of silence was very appropriate, and he is missed and he is mourned, but his legacy lives on in the words of his sons and events like this. I should note, this year we've seen Brampton leading the way. We've seen our city stand tall with the Sikh nation. I just want to say I'm proud of that. You look at the ordeals we had with the farmers' protest in India. I think Brampton City Council was the first council in Canada that unequivocally stated our support for those farmers, and I want to thank Councillors Singh and Dillon for leading that motion at City Council, and that was many other celebrities, and there was support that came afterwards, but I know in those early days that support was important. I also want to note that Councillor Dillon and Singh joined me as we had a vigil for Jadoo here at Brampton City Hall, and we recognized the courage and the bravery of those involved in a protest that was successful, and let's note the success of that. With my mayor's salary, I didn't want to be campaigning on taxpayer dime, and so I said I'm going to donate my salary to charity, and the charity to donate my salary to. And ਸਾਡੀ ਰਿਚ ਹਿਸਟਰੀ ਆਪਾਂ ਬਹੁਤ ਕੁਰਬਾਨੀਆਂ ਦੇਖੀਆਂ, ਭਾਵੇਂ ਵੱਡਾ ਘੱਲੂਕਾਰਾ ਦੀ ਗੱਲ ਕਰੀਏ, ਛੋਟਾ ਘੱਲੂਕਾਰ ਜਾਂ 1984 ਦਾ ਘੱਲੂਕਾਰਾ। ਐਂਡ ਜਦੋਂ ਆਪਾਂ ਇਸ ਫਲੈਗ ਰੇਜ਼ਿੰਗ 'ਤੇ ਆਪਾਂ ਪਹੁੰਚਦੇ ਹਾਂ, ਆਪਾਂ ਇਹੀ ਆਸ ਰੱਖਦੇ ਹਾਂ ਕਿ ਜਿਹੜੀ ਖਾਸ ਕਰਕੇ ਆਉਣ ਵਾਲੀ ਪੀੜ੍ਹੀ ਆ ਉਹ ਵੀ ਹਮੇਸ਼ਾ ਸਾਡੇ ਧਰਮ ਦੇ ਨਾਲ, ਸਾਡੇ ਵਿਰਸਾ ਦੇ ਨਾਲ, ਸੱਭਿਆਚਾਰ ਦੇ ਨਾਲ ਜੁੜਦੀ ਰਹੇ। ਸੋ ਆਪਾਂ ਇਹੀ ਅਰਦਾਸ ਕਰਦੇ ਹਾਂ। ਇਹ ਬਹੁਤ ਇੱਕ ਮੀਨਿੰਗਫੁਲ ਜੈਸਚਰ ਹੁੰਦਾ ਸਾਡੇ ਕਮਿਊਨਿਟੀ ਵਾਸਤੇ। ਆਪਾਂ ਬਹੁਤ ਕੁਛ ਦੇਖਿਆ ਆ ਸਾਡੀ ਕੌਮ ਦੇ ਵਿੱਚ, ਸਾਡੇ ਇਤਿਹਾਸ ਦੇ ਵਿੱਚ, ਅਤੇ ਇਹੀ ਆਸ ਰੱਖਦੇ ਹਾਂ। ਖਾਸ ਕਰਕੇ ਮੈਂ ਦੇਖ ਇੱਥੇ ਬੱਚੇ ਵੀ ਥੋੜ੍ਹੇ ਜਿਹੇ ਪਹੁੰਚੇ ਆ, ਬਹੁਤ ਵਧੀਆ ਲੱਗਿਆ। ਨੈਸ਼ਨਲ ਐਂਥਮ ਜਿਹੜਾ ਆ, ਦੇਸ਼ੀ ਬਾਵਰ ਜਿਹੜਾ ਸਾਡਾ ਐਂਥਮ ਆ, ਉਹ ਛੋਟੇ ਹੁੰਦੇ ਜਿਹੜੇ ਬੱਚੇ ਆ ਉਹ ਗਾਉਂਦੇ ਸੀਗੇ ਅਤੇ ਪੜ੍ਹਦੇ ਸੀਗੇ। ਸੋ ਆਪਾਂ ਇਹ ਆਸ ਰੱਖਦੇ ਹਾਂ ਕਿ ਆਪਾਂ ਇੱਦਾਂ ਹੀ ਜਿਹੜੀ ਆਉਣ ਵਾਲੀ ਪੀੜ੍ਹੀ ਆ ਉਹ ਵੀ ਸਾਡੇ ਕਮਿਊਨਿਟੀ ਦੇ ਵਿੱਚ ਜੁੜਦੀ ਰਹੇ। ਐਂਡ ਇਹੀ ਬੇਨਤੀ ਹੈ, ਨਗਰ ਕੀਰਤਨ ਆ ਰਹੇ ਆ, ਆਪਾਂ ਉਹਨਾਂ ਨੂੰ ਉੱਥੇ ਵੀ ਜ਼ਰੂਰ ਲੈ ਕੇ ਜਾਈਏ ਅਤੇ ਉਹਨਾਂ ਦੇ ਵਿੱਚ ਆਪਾਂ ਵੱਧ ਤੋਂ ਵੱਧ ਪਾਰਟੀਸਪੇਟ ਕਰੀਏ। ਅਸੀਂ ਵਿਸਾਖੀ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਦੇਣਾ ਚਾਹੁੰਦੇ ਹਾਂ ਜੀ। ਖਾਸ ਕਰਕੇ ਆਪਣੇ ਜਿੱਥੇ ਅਸੀਂ ਫਲੈਗ ਰੇਜ਼ਿੰਗ ਸੈਰੇਮੋਨੀ ਲਈ ਆਏ ਆ, ਅਤੇ ਕਾਫੀ ਕੁਝ ਵੀਕਾਂ ਦਾ ਅਸੀਂ ਸੈਲੀਬ੍ਰੇਟ ਕਰ ਰਹੇ ਹਾਂ ਵੀ ਐਜ਼ ਅਸੀਂ ਇੱਕ ਕੌਮ ਇੱਥੇ ਕੈਨੇਡਾ ਦੇ ਵਿੱਚ ਆਣ ਕੇ ਹੋਰ ਵੀ ਸਪੀਚਾਂ ਆਪਣੇ ਸਾਰੇ ਜਿੰਨੇ ਵੀ ਪੋਲੀਟੀਕਲ ਲੀਡਰ ਇੱਥੇ ਦੇ ਕੇ ਗਏ ਆ, ਵੀ ਜੋ ਅਸੀਂ ਲੰਮੇ ਸਮੇਂ ਤੋਂ ਕੈਨੇਡਾ ਦੇ ਵਿੱਚ ਖਾਸ ਕਰਕੇ ਸਿੱਖ ਵਸਦੇ ਆ 100 ਸਾਲ ਤੋਂ ਵੱਧ, ਸਾਡੀਆਂ ਕਿੰਨੀਆਂ ਇੱਥੇ ਚੈਲੰਜਸ ਆਈਆਂ, ਸਾਡੇ ਕਿੰਨੀਆਂ ਕੁਰਬਾਨੀਆਂ ਕੀਤੀਆਂ। ਚਾਹੇ ਅਸੀਂ World War I 'ਤੇ ਲਾ ਦਈਏ, ਜਦੋਂ ਅਸੀਂ ਫੌਜ ਵਿੱਚ ਭਰਤੀ ਹੋਏ ਸੀ ਉਦੋਂ ਵੀ ਸਾਡੇ ਸਿੱਖ ਕਮਿਊਨਿਟੀ ਦੇ 7 ਸ਼ਹੀਦ ਸੀਗੇ। World War II ਦੀ ਗੱਲ ਲਾ ਦਈਏ ਜਾਂ ਹੁਣ ਵੀ ਅਸੀਂ ਆਰਮਡ ਫੋਰਸਿਸ ਵਿੱਚ ਗੱਲ ਲਾ ਦਈਏ, ਇੱਥੇ ਸਿੱਖਾਂ ਲਈ ਆਪਣੇ ਕੈਨੇਡਾ ਦੇ ਵਿੱਚ ਆਣ ਕੇ ਬਹੁਤ ਜ਼ਿਆਦਾ ਤਰੱਕੀਆਂ ਹੋਈਆਂ, ਪਰ ਅਸੀਂ ਆਪਣੀਆਂ ਕਕਾਰਾਂ ਦੀਆਂ ਵੀ ਲੜਾਈਆਂ ਬਹੁਤ ਲੜੀਆਂ, ਜਿੱਥੇ ਅਸੀਂ ਕਿਰਪਾਨ ਪਾ ਕੇ, ਦਸਤਾਰ ਪਾ ਕੇ ਅੱਜ ਆਪਣੇ ਇੱਥੇ ਸਿੱਖ ਮੋਟਰਸਾਈਕਲ ਕਲੱਬ ਹਾਜ਼ਰ ਹੈਗੇ, ਜੋ ਕਿ ਵਾਅਦਾ ਕੀਤਾ ਸੀ ਪ੍ਰੀਮੀਅਰ ਸਾਹਿਬ ਨੇ ਵੀ ਦਸਤਾਰ ਬਣ ਕੇ ਅਸੀਂ ਮੋਟਰਸਾਈਕਲ ਚਲਾਉਣ ਦੀ ਇਜਾਜ਼ਤ ਦੇਵਾਂਗੇ। 100 ਦਿਨਾਂ ਦੇ ਵਿੱਚ ਸਰਕਾਰ ਦੇ ਆਉਣ ਦੇ ਵਿੱਚ ਉਹ ਜਿਹੜਾ ਸੀਗਾ ਮਤਾ ਪਾਸ ਕੀਤਾ ਸੀਗਾ, ਅਤੇ ਕਾਫੀ ਲੰਮੇ ਸਮੇਂ ਤੋਂ ਜੋ ਸਿੱਖ ਮੋਟਰਸਾਈਕਲ ਕਲੱਬ ਇਸ
ਇਸ਼ੂ ਦੇ ਉੱਤੇ ਆਪਣੀ ਆਵਾਜ਼ ਉਠਾ ਰਹੇ ਸੀਗੇ। ਪ੍ਰੀਮੀਅਰ ਡਗ ਫੋਰਡ ਨੇ ਉਹ ਪੂਰੀ ਕੀਤੀ ਸੀ ਕਮਿਊਨਿਟੀ ਦੇ ਲਈ। ਸੋ ਸਮੁੱਚੀ ਜੋ ਆਪਣੀ ਟੀਮ ਕੌਮ ਦੀ ਇੱਕ ਜੋ ਲੜਾਈ ਸੀਗੀ ਇਕੱਠਿਆਂ ਨੇ ਲੜ ਕੇ ਕੀਤੀ ਸੀ। ਪਰ ਉਹੀ ਜੋ ਆਪਣਾ ਅੱਜ ਕੈਨੇਡਾ ਦੇਸ਼ ਹੈਗਾ, ਜੋ ਇੰਨੀ ਸਾਨੂੰ ਮਾਣ, ਸਾਡੇ ਦਸਤਾਰ ਨੂੰ ਮਾਣ ਬਖਸ਼ੀ ਆ, ਜੋ ਗੁਰੂ ਸਾਹਿਬ ਦੇ 5 ਕਕਾਰਾਂ ਦੀ ਅਸੀਂ ਸਾਰੇ ਪਹਿਨਦੇ ਹਾਂ, ਉਹਦੇ ਲਈ ਜੋ ਅਸੀਂ ਅੱਜ ਇੱਥੇ ਮਨਾ ਰਹੇ ਹਾਂ। ਉਹ ਹੋਰ ਵੀ ਜੋ ਸਰਕਾਰ ਵੱਲੋਂ ਕਈ ਕੰਮ ਕੀਤੇ ਗਏ ਸੀਗੇ, ਲੌਂਗ ਟਰਮ ਕੇਅਰ ਹੋਮ ਆਪਣੇ ਇੱਥੇ ਜਿੰਨੀ ਵੀ ਟੀਮ ਹੈਗੀ, ਹਰਕੀਰਤ ਸਿੰਘ ਅਤੇ ਉਹਨਾਂ ਦੀ ਸਾਰੀ ਟੀਮ ਨੇ ਰਲ ਕੇ ਜੋ ਉਪਰਾਲਾ ਲਿਆਂਦਾ ਸੀਗਾ ਪ੍ਰੋਵਿੰਸ਼ੀਅਲ ਗਵਰਨਮੈਂਟ ਤੱਕ, ਵੀ ਇਹ ਜੋ ਇੱਕ ਆਉਣ ਵਾਲੀ ਜੋ ਸਾਡੀ ਜਨਰੇਸ਼ਨ ਹੈਗੀ ਆ, ਜਿਨ੍ਹਾਂ ਦੇ ਸਿਰਾਂ ਦੇ ਉੱਤੇ ਅਸੀਂ ਅੱਜ ਜੇ ਇੱਥੇ ਖਲੋਤੇ ਹਾਂ, ਚਾਹੇ ਮੈਂ ਆ, ਚਾਹੇ ਅਮਰਜੋਤ, ਆਪਣੇ ਹਰਦੀਪ ਵੀਰ ਜੀ ਆਪਣੇ ਆ, ਤੁਹਾਡੀਆਂ ਕੁਰਬਾਨੀਆਂ ਜੋ 1984 ਤੋਂ ਲੈ ਕੇ ਅੱਜ ਤੱਕ ਇੱਥੇ ਜੋ ਤੁਸੀਂ ਸਾਡੇ ਲਈ ਖੜ੍ਹ ਕੇ ਸਾਡਾ ਜੋ ਪੈਥ ਬਹੁਤ ਸੌਖਾ ਬਣਾ ਕੇ ਦਿੱਤਾ, ਇਹ ਉਹਨਾਂ ਲਈ ਜੋ ਲੌਂਗ ਟਰਮ ਕੇਅਰ ਹੋਮ, ਉਹਨਾਂ ਦੀ ਸੋਚ ਦੇ ਉੱਤੇ, ਉਹਨਾਂ ਦੀ ਜੋ ਇੱਕ ਵਿਜ਼ਨ ਲੈ ਕੇ ਆਉਂਦਾ ਸੀਗਾ, ਉਹਦੇ ਵਿੱਚ ਵੀ ਪ੍ਰੀਮੀਅਰ ਡਗ ਫੋਰਡ ਨੇ ਆਪਣੀ ਪੂਰੀ ਸਪੋਰਟ ਕੀਤੀ ਸੀਗੀ। ਸੋ ਅਸੀਂ ਜਿੰਨੀਆਂ ਵੀ ਸੰਗਤਾਂ ਆਈਆਂ, ਜਿੱਥੇ ਅਸੀਂ ਅੱਜ ਵਿਸਾਖੀ ਮਨਾ ਰਹੇ, ਆਪਣਾ ਨੈਸ਼ਨਲ ਜੋ ਫਲੈਗ ਰੇਜ਼ਿੰਗ ਸੈਰੇਮੋਨੀ ਕਰ ਰਹੇ ਹਾਂ, ਜਿੱਥੇ ਹੰਸਰਾ ਅੰਕਲ ਜੀ ਦਾ ਬਹੁਤ ਵੱਡਾ ਯੋਗਦਾਨ ਸੀਗਾ। ਬਹੁਤ ਖੁਸ਼ੀ ਹੈਗੀ ਵੀ ਹਜੇ ਵੀ ਅਸੀਂ ਇਸ ਪ੍ਰੋਗਰਾਮ ਇੱਥੇ ਸਿਟੀ ਹਾਲ ਦੇ ਵਿੱਚ ਜਿੱਦਾਂ ਅਸੀਂ ਪਹਿਲਾਂ ਸ਼ੁਰੂ ਕੀਤਾ ਸੀ ਉੱਦਾਂ ਹੀ ਹੁਣ ਅਸੀਂ ਮਨਾ ਰਹੇ ਹਾਂ। ਸੋ ਅਸੀਂ ਫਿਰ ਸਾਰਿਆਂ ਦਾ ਧੰਨਵਾਦ ਕਰਦੇ। ਮੇਰੇ ਨਾਲ ਸਾਡੇ ਬਰੈਂਪਟਨ ਸੈਂਟਰ ਦੇ ਕੈਂਡੀਡੇਟ ਸ਼ਰਮੇਨ ਵਿਲੀਅਮਸ, ਸ਼ੀ ਇਜ਼ ਆਲਸੋ ਏ ਲੋਕਲ ਕਾਉਂਸਲਰ, ਅਮਰਜੋਤ ਸੰਧੂ ਬਰੈਂਪਟਨ ਵੈਸਟ, ਹਰਦੀਪ ਗਰੇਵਾਲ ਜੋ ਕਿ ਸਾਡੇ ਬਰੈਂਪਟਨ ਈਸਟ ਤੋਂ ਕੈਂਡੀਡੇਟ ਹੈਗੇ ਆ। ਹਮੇਸ਼ਾ ਅਸੀਂ ਤੁਹਾਡੇ ਲਈ ਸੇਵਾ ਦੇ ਵਿੱਚ ਹਾਜ਼ਰ ਹਾਂ। ਜੋ ਵੀ ਸਾਡੇ ਲਈ ਕੋਈ ਸੇਵਾ ਹੋਵੇ, ਅਸੀਂ ਚਾਹੇ ਪੰਥ ਲਈ, ਕਮਿਊਨਿਟੀ ਲਈ, ਹਮੇਸ਼ਾ ਅਸੀਂ ਹਾਜ਼ਰ ਹਾਂ। ਸਿੱਖ ਹੈਰੀਟੇਜ ਮੰਥ ਜਿਹੜਾ ਸਾਨੂੰ ਇੱਕ ਵਧੀਆ ਓਪਰਚੁਨਿਟੀ ਦਿੰਦਾ ਨੋ ਦਾ ਗਲੋਰੀਅਸ ਹਿਸਟਰੀ ਐਂਡ ਦਾ ਸਿਗਨੀਫਿਕੈਂਟ ਰੋਲ ਸਿੱਖ ਕਮਿਊਨਿਟੀ ਹੈਜ਼ ਪਲੇਡ ਇਨ ਕੈਨੇਡਾ ਐਂਡ ਅਰਾਊਂਡ ਦ ਵਰਲਡ। ਜਿੰਨੀ ਆਪਣੀ ਸਿੱਖ ਕਮਿਊਨਿਟੀ ਪ੍ਰਾਪਤ ਹੋਣਾ ਨੇ ਕਿਹਾ ਕਿ ਜਿਹੜੀ ਸਿੱਖ ਕੌਮ ਦੀ ਜਿਹੜੀ ਆਪਣੀ ਕੰਟਰੀਬਿਊਸ਼ਨਸ ਹੈਗੀਆਂ ਕੈਨੇਡਾ ਦੀ, ਚਾਹੇ ਇਕੋਨਮੀ ਆ, ਚਾਹੇ ਪ੍ਰੋਸਪੈਰਿਟੀ ਆ, ਚਾਹੇ ਇੱਥੋਂ ਦਾ ਪੋਲੀਟੀਕਲ ਫੈਬਰਿਕ ਹੈਗਾ, ਸੋਸ਼ਲ ਫੈਬਰਿਕ ਹੈਗਾ, ਹਮੇਸ਼ਾ ਵੱਧ ਚੜ੍ਹ ਕੇ ਆਪਾਂ ਜਿਹੜਾ ਜੀ ਯੋਗਦਾਨ ਪਾਇਆ। ਅਤੇ ਜਿਹੜੀ ਫਰੀਡਮ ਆਪਾਂ ਅੱਜ ਇੱਥੇ ਮਾਣ ਰਹੇ ਹਾਂ, ਜਿਹੜੇ ਆਪਣੇ ਤੋਂ 100 ਸਾਲ ਪਹਿਲਾਂ ਆਪਣੀ ਕਮਿਊਨਿਟੀ ਨੇ ਆ ਕੇ ਇੱਥੇ ਸੈਕਰੀਫਾਈਸਿਸ ਕੀਤੇ ਆ, ਉਹਨਾਂ ਕਰਕੇ ਜਿਹੜੀ ਆਪਾਂ ਇੱਥੇ ਫਰੀਡਮ ਮਾਣ ਰਹੇ ਹਾਂ। ਸੋ ਮੈਂ ਸਾਰੀ ਕੌਮ ਨੂੰ ਵਧਾਈ ਦਿੰਦਾ ਕਿ ਜਿਹੜੇ ਹਮੇਸ਼ਾ ਇੰਨੀ ਮਿਹਨਤ ਕਰਦੇ ਆ ਅਤੇ ਆਪਾਂ ਜਿਹੜੀ ਆਪਣੀ ਕਮਿਊਨਿਟੀ ਨੂੰ ਅੱਗੇ ਲੈ ਕੇ ਜਾ ਰਹੇ ਹਾਂ। ਜਿੱਦਾਂ ਪ੍ਰਾਮੀ ਥੋੜ੍ਹਾ ਮੈਂਸ਼ਨ ਕੀਤਾ, ਸਾਡੇ ਪ੍ਰੀਮੀਅਰ ਸਾਹਿਬ ਡਗ ਫੋਰਡ ਦੇ ਜਿਹੜੀ ਹੈਗੀ ਇਜ਼ ਅ ਡੀਪ ਰਿਸਪੈਕਟ ਫॉर ਦ ਕਸਟਮਸ ਐਂਡ ਟ੍ਰੈਡੀਸ਼ਨਸ ਆਫ ਦ ਸਿੱਖ ਕਮਿਊਨਿਟੀ ਇਨ ਕੈਨੇਡਾ। ਤਾਂ ਕਰਕੇ ਜਿਹੜਾ ਆਪਾਂ ਹੈਲਮਟ ਐਗਜ਼ੈਂਪਸ਼ਨ ਦੀ ਗੱਲ ਕਰੀਏ, ਜਿਹੜਾ ਪਿਛਲੇ ਲੰਮੇ ਸਮੇਂ ਤੋਂ ਜਿਹੜੀ ਕਮਿਊਨਿਟੀ ਫਾਈਟ ਕਰ ਰਹੀ ਸੀ, ਪਿਛਲੇ 10 ਸਾਲ ਤੋਂ, ਅਤੇ ਡਗ ਫੋਰਡ ਸਾਹਿਬ ਨੇ ਆਉਂਦੇ 100 ਦਿਨ ਦੇ ਵਿੱਚ ਜਿਹੜਾ ਵਾਅਦਾ ਕੀਤਾ ਸੀ ਉਹ ਕਰਕੇ ਦਿਖਾਤਾ। ਲੌਂਗ ਟਰਮ ਕੇਅਰ ਹੋਮ ਜਿਹੜਾ ਜੀ ਗੁਰੂ ਨਾਨਕ ਦੇਵ ਜੀ ਦੇ ਨਾਮ 'ਤੇ ਲੌਂਗ ਟਰਮ ਕੇਅਰ ਹੋਮ ਬਣਾਇਆ ਆਪਾਂ ਸਿੰਸ 1990 ਤੋਂ ਮੈਨੂੰ ਪਤਾ ਲੱਗਾ ਕਿ ਕਮਿਊਨਿਟੀ ਡਿਮਾਂਡ ਕਰ ਰਹੀ ਸੀ ਕਿ ਆਪਾਂ ਨੂੰ ਕਲਚਰਲ ਬੇਸਡ ਜਿਹੜੇ ਲੌਂਗ ਟਰਮ ਕੇਅਰ ਹੋਮ ਚਾਹੀਦੇ ਆ। ਬੜੀਆਂ ਸਰਕਾਰਾਂ ਆਈਆਂ ਲੇਕਿਨ ਇਹਦੇ ਉੱਤੇ ਕਦੀ ਕੰਮ ਨਹੀਂ ਕੀਤਾ ਗਿਆ। ਸੋ ਮੈਂ ਡਗ ਫੋਰਡ ਸਾਹਿਬ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ, ਜਦੋਂ ਮੈਂ ਅਤੇ ਪ੍ਰਭਮੀਤ ਨੇ ਜਿਹੜੀ ਟੀਮ ਕੰਮ ਕਰ ਰਹੀ ਹੈ, ਹਰਕੀਰਤ ਭਾਜੀ ਹੋਣੀ, ਗੁਰਦੁਆਰਾ ਵਾਲੀ ਜਿਹੜੀ ਕਮੇਟੀ ਹੈਗੀ ਆ, ਅਤੇ ਪ੍ਰੀਮੀਅਰ ਨੇ ਰਾਈਟ ਵੇ ਨੂੰ ਹਾਂ ਕਰਤੀ ਕਿ ਜਿਹੜਾ ਕਮਿਊਨਿਟੀ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਹੈਗਾ ਵਾ। ਆਪਣੀ ਕਮਿਊਨਿਟੀ ਕਾਫੀ ਗਰੋ ਕਰ ਰਹੀ ਆ। ਉਹਦੇ ਨਾਲ ਦੀ ਨਾਲ ਅਸੀਂ MZO ਵੀ ਜਿਹੜਾ ਜੀ ਲੌਂਗ ਟਰਮ ਕੇਅਰ ਹੋਮ ਬਣਾਉਣ ਦੇ ਲਈ ਉਹ ਵੀ ਇਸ਼ੂ ਕਰ ਦਿੱਤਾ ਵਾ। ਉਹਦੇ ਨਾਲ ਦੀ ਨਾਲ ਜਿੱਦਾਂ ਭਾਜੀ ਹੁਣ ਮੈਂਸ਼ਨ ਕੀਤਾ ਸੀ ਕਿ ਜਿਹੜਾ ਕਿ ਸਕੂਲ ਆਪਾਂ ਬਣਾ ਰਹੇ ਹਾਂ ਸਿੱਖ ਸਕੂਲ, ਅਤੇ ਨਾਲ ਦੀ ਨਾਲ ਗੁਰਦੁਆਰਾ ਸਾਹਿਬ ਬਣ ਰਹੇ, ਉਹਦੇ ਲਈ MZO ਜਿਹੜਾ ਜੀ ਇਸ਼ੂ ਕੀਤਾ। ਸੋ ਕਾਫੀ ਚੀਜ਼ਾਂ ਜਿਹੜੀਆਂ ਸਿੱਖ ਕਮਿਊਨਿਟੀ ਦੇ ਲਈ ਪ੍ਰੀਮੀਅਰ ਸਾਹਿਬ ਨੇ ਸਾਡੇ ਕਹਿਣ 'ਤੇ, ਕਿਉਂਕਿ ਉਹਨਾਂ ਨੂੰ ਪਤਾ ਕਿ ਜਿਹੜਾ ਸਿੱਖ ਕਮਿਊਨਿਟੀ ਦਾ ਰੋਲ ਆ ਬਹੁਤ ਵੱਡਾ ਹੈਗਾ ਵਾ। ਦ ਸਿੱਖ ਕਮਿਊਨਿਟੀ ਜਿਹੜਾ ਦ ਰੋਲ ਇਜ਼ ਆਲ ਅਬਾਊਟ ਕੰਪੈਸ਼ਨ, ਹਾਰਡ ਵਰਕ, ਪਰਸਿਸਟੈਂਸ ਐਂਡ ਪ੍ਰੋਗਰੈਸ। ਅੱਜ ਦਾ ਦਿਨ ਜੋ ਇਤਿਹਾਸਕ ਹੋ ਨਿਬੜਿਆ, ਜੇ ਅਸੀਂ ਇਹ ਗੱਲ ਕਹੀਏ ਕਿ ਪੰਜਾਬ ਤੋਂ ਬਾਅਦ ਬਾਹਰਲੀ ਦੁਨੀਆ ਦੇ ਵਿੱਚ ਬਰੈਂਪਟਨ ਇੱਕ ਐਸਾ ਸ਼ਹਿਰ ਹੈ ਜੋ ਪੰਜਾਬੀਆਂ ਦਾ, ਸਿੱਖਾਂ ਦਾ ਗੜ੍ਹ ਮੰਨਿਆ ਜਾਂਦਾ ਹੈ। ਔਰ ਜੋ ਅੱਜ ਦੀ ਫਲੈਗ ਰੇਜ਼ਿੰਗ ਸੈਰੇਮਨੀ ਸਿੱਖ ਹੈਰੀਟੇਜ ਮੰਥ ਨੂੰ ਸਮਰਪਿਤ ਖਾਲਸਾ ਸਾਜਨਾ ਦਿਵਸ, ਵਿਸਾਖੀ ਅਤੇ ਗੁਰੂ ਤੇਗ ਬਹਾਦਰ ਸਾਹਿਬ ਦੇ 401 ਪ੍ਰਕਾਸ਼ ਪੁਰਬ ਨੂੰ ਸਮਰਪਿਤ ਜੋ ਅੱਜ ਭਾਰੀ ਮਾਤਰਾ ਦੇ ਵਿੱਚ ਜੋ ਇਕੱਠ ਹੈ ਜੀ, ਉਹ ਬਰੈਂਪਟਨ ਸਿਟੀ ਹਾਲ ਵਿੱਚ ਹੋਇਆ। ਅਤੇ ਜੋ ਨਿਸ਼ਾਨ ਸਾਹਿਬ ਨੇ ਉਹ ਲਹਿਰਾਏ ਗਏ। ਬਾਹਰ ਦੇ ਮੁਲਕਾਂ ਦੇ ਵਿੱਚ ਇਹ ਨਿਸ਼ਾਨ ਸਾਹਿਬਾਂ ਦਾ ਬਹੁਤ ਵੱਡਾ ਯੋਗਦਾਨ, ਬਹੁਤ ਵੱਡਾ ਰੋਲ ਹੈ, ਚਾਹੇ ਉਹ ਭਾਰਤ ਹੋਵੇ, ਇੰਡੀਆ ਹੋਵੇ, ਚਾਹੇ ਉਹ ਬਾਹਰ ਦੇ ਮੁਲਕ ਹਨ, ਹਰ ਕਿਸੇ ਨੂੰ ਇੱਥੋਂ ਸਪੋਰਟ, ਆਸਰਾ ਮਿਲਦਾ ਹੈ। ਸੋ ਅੱਜ ਦਾ ਜੋ ਇਹ ਦਿਨ ਸੀ, ਅੱਜ ਦੇ ਪ੍ਰੋਗਰਾਮ ਦੇ ਵਿੱਚ ਅੰਟਾਰੀਓ ਦੀ ਪ੍ਰੋਵਿੰਸ਼ੀਅਲ ਪਾਰਲੀਮੈਂਟ, ਫੈਡਰਲ ਅਤੇ ਜੋ ਬਰੈਂਪਟਨ ਸਿਟੀ ਹਾਲ ਦੇ ਮੇਅਰ ਨੇ ਪੈਟਰਿਕ ਬਰਾਊਨ, ਉਹਨਾਂ ਨੇ ਵੀ ਖਾਸ ਤੌਰ 'ਤੇ ਸ਼ਿਰਕਤ ਕੀਤੀ। ਅਤੇ ਜੋ ਇਹ ਨਿਸ਼ਾਨ ਸਾਹਿਬ ਸੀ, ਇਹ ਲਹਿਰਾ ਕੇ ਆਉਣ ਵਾਲੀ ਪੀੜ੍ਹੀ ਨੂੰ ਜੋ ਆਪਣੀ ਹੋਂਦ ਦੀ, ਜੋ ਆਪਣੀ ਪਹਿਰਾਵੇ ਦੀ, ਜੋ ਸਾਡਾ ਕਲਚਰ ਹੈ, ਜੋ ਸਾਡਾ ਰਿਲੀਜਨ ਹੈ, ਅਸੀਂ ਕੌਣ ਹਾਂ, ਉਹਦੇ ਵੱਲੋਂ ਸਾਂਝ ਪਾਏਗੀ। ਅਤੇ ਬਾਕੀ ਸਾਰੀਆਂ ਕਮਿਊਨਿਟੀਆਂ ਦੇ ਲੋਕਾਂ ਦੇ ਨਾਲ ਜੋ ਖਾਲਸੇ ਦਾ ਸਿਧਾਂਤ ਹੈ, ਜੋ ਗੁਰੂ ਸਾਹਿਬ ਦਾ ਸੰਦੇਸ਼ ਹੈ, ਉਹਦੇ ਵੱਲੋਂ ਜਾਣੂ ਕਰਵਾਇਆ ਗਿਆ। ਅਤੇ ਸਾਡਾ ਮੇਨ ਮੈਸੇਜ ਇਹੀ ਹੈ ਕਿ ਸਭ ਤੋਂ ਪਹਿਲਾਂ ਅਸੀਂ ਸਾਰੇ ਕਮਿਊਨਿਟੀ ਨੂੰ
ਸਿੱਖ ਹੈਰੀਟੇਜ ਮੰਥ ਲਈ ਲੱਖ ਲੱਖ ਵਧਾਈ ਦਿੰਦਾ ਹਾਂ। ਤੇ ਇਹ ਸਾਡਾ ਮੇਨ ਮੈਸੇਜ ਇਹੀ ਹੈ, ਜੇ ਅਸੀਂ ਵਾਕਿਆ ਹੀ ਸਿੱਖ ਹੈਰੀਟੇਜ ਮੰਥ ਮਨਾਉਣਾ ਚਾਹੁੰਦੇ ਹਾਂ ਫਿਰ ਅਸੀਂ ਜਿਹੜੇ ਸਿੱਖ ਵੈਲਿਊਜ਼ ਨੂੰ ਇੰਪਲੀਮੈਂਟ ਕਰਨਾ। ਸੋ ਅਸੀਂ ਕਿੱਦਾਂ ਇੰਪਲੀਮੈਂਟ ਕਰ ਸਕਦੇ ਹਾਂ? ਸਿੱਖੀ ਦੇ ਵਿੱਚ ਸਾਡਾ ਮੇਨ ਜਿਹੜਾ ਵੈਲਿਊ ਇਹੀ ਹੈ ਕਿ ਅਸੀਂ ਸਾਰੇ ਇੱਕ ਹਾਂ। ਸੋ ਜੇ ਅਸੀਂ ਸਾਰੇ ਇੱਕ ਹਾਂ ਫਿਰ ਇਹਦੇ ਕਹਿਣ ਮਤਲਬ ਇਹੀ ਹੈ ਕਿ ਜਿਸੇ ਕਿਸੇ ਹੋਰ ਨਾਲ ਬੇਇਨਸਾਫੀ ਹੋ ਰਿਹਾ ਸਾਡੇ ਨਾਲ ਵੀ ਹੋ ਰਿਹਾ। ਸੋ ਜੇ ਅਸੀਂ ਇਸ ਮੰਥ ਨੂੰ ਸੈਲੀਬ੍ਰੇਟ ਕਰਨਾ ਚਾਹੁੰਦੇ ਹਾਂ ਫਿਰ ਜਿੱਥੇ ਦੁਨੀਆ ਦੇ ਵਿੱਚ ਬੇਇਨਸਾਫੀ ਹੈ, ਜਿੱਥੇ ਦੁਨੀਆ ਦੇ ਵਿੱਚ ਗਰੀਬੀ ਹੈ, ਅਸੀਂ ਉਸ ਬੇਇਨਸਾਫੀ ਤੇ ਗਰੀਬੀ ਦੇ ਖਿਲਾਫ ਕੰਮ ਕਰਨਾ। ਅਸੀਂ ਅੱਜ ਇੱਥੇ ਸਿਟੀ ਹਾਲ ਬਰੈਂਪਟਨ ਦੇ ਕਮਿਊਨਿਟੀ ਦੇ ਨਾਲ ਇਕੱਠੇ ਹੋਏ ਹੋਏ ਹਾਂ ਸਿੱਖ ਹੈਰੀਟੇਜ ਮੰਥ ਦਾ ਫਲੈਗ ਰੇਜ਼ਿੰਗ ਵਾਸਤੇ। ਅੱਜ ਮੇਰੇ ਨਾਲ ਆਪਣਾ MPP ਗ੍ਰਤਨ ਸਿੰਘ ਬਰੈਂਪਟਨ ਈਸਟ ਤੋਂ ਐਂਡ ਆਲਸੋ ਸਾਡੇ ਕੈਂਡੀਡੇਟਸ ਐਂਡਰੀਆ ਬੈਰਟ ਬਰੈਂਪਟਨ ਸਾਊਥ ਤੋਂ ਐਂਡ ਨਵਜੀਤ ਕੌਰ ਬਰੈਂਪਟਨ ਵੈਸਟ ਤੋਂ। ਅਸੀਂ ਅੱਜ ਬਹੁਤ ਖੁਸ਼ੀ ਹਾਂ ਕਮਿਊਨਿਟੀ ਦੇ ਨਾਲ ਇਕੱਠੇ ਹੋਏ ਹੋਏ ਹਾਂ ਸਿੱਖ ਹੈਰੀਟੇਜ ਮੰਥ ਸੈਲੀਬ੍ਰੇਟ ਕਰਨੇ ਨੂੰ। ਸਾਡੀ ਕਮਿਊਨਿਟੀ ਬਹੁਤ ਤਕੜੀ ਹੈ ਐਂਡ ਅਸੀਂ ਬੇਨਤੀ ਕਰਦੇ ਹਾਂ ਸਾਰਿਆਂ ਨੂੰ ਇਹ ਮੰਥ ਸਿੰਪਲੀ ਸਿੱਖ ਕਮਿਊਨਿਟੀ ਵਾਸਤੇ ਨਹੀਂ ਹੈਗਾ ਪਰ ਸਾਰਿਆਂ ਨੂੰ ਕਹਿੰਦੇ ਆ ਆਪਣੇ ਕਮਿਊਨਿਟੀ ਮੈਂਬਰਸ ਨੂੰ ਇਨਵਾਈਟ ਕਰੋ ਕਿ ਜਿਹੜੀ ਸਿੱਖੀ ਹੈ, ਜਿਹੜੀ ਸਾਡੀ ਕਮਿਊਨਿਟੀ ਆ ਉਹਨਾਂ ਦਾ ਲਰਨ ਕਰੋ ਕੀ ਕਰਦੇ ਆ, ਕਿੱਦਾਂ ਸੇਵਾ ਕਰਦੇ ਆ ਆਪਣੇ ਕਮਿਊਨਿਟੀ ਦੇ ਵਾਸਤੇ। ਅੱਜ ਅਸੀਂ ਸਿਟੀ ਆਫ ਬਰੈਂਪਟਨ ਦੇ ਵਿੱਚ ਜੋ ਫਲੈਗ ਰੇਜ਼ਿੰਗ ਕਰ ਰਹੇ ਸਿੱਖ ਹੈਰੀਟੇਜ ਮੰਥ ਦੇ ਲਈ ਬਹੁਤ ਹੀ ਖੁਸ਼ੀ ਦੀ ਗੱਲ ਹੈ ਸਾਡੀ ਕਮਿਊਨਿਟੀ ਦੇ ਲਈ। ਦਿਸ ਇਜ਼ ਐਨ opportunity for us to celebrate our diversity, to celebrate the contributions of the Sikh community to Brampton, to our province and to our country. It's a moment for all of us to be proud. ਸਿੱਖੀ ਦੇ ਵਿੱਚ ਸਾਨੂੰ ਜਿਹੜੀ ਅਸੀਂ ਸੇਵਾ ਕਰਦੇ ਹਾਂ, ਜਿਹੜੇ ਅਸੀਂ ਦੇਣ ਦਿੰਦੇ ਉਹ ਰੈਕਗਨਾਈਜ਼ ਹੁੰਦਾ ਆ। ਸੋ ਜਿੱਥੇ ਵੀ ਕਿਸੇ ਨੂੰ ਲੋੜ ਹੋਵੇ ਉੱਥੇ ਹੀ ਅਸੀਂ ਜਿਹੜੀ ਸਿੱਖ ਕਮਿਊਨਿਟੀ ਪਹੁੰਚਦੀ ਹੈ। ਇਸੇ ਕਰਕੇ ਸਾਨੂੰ ਇੱਕ ਮੌਕਾ ਮਿਲਿਆ ਆ to celebrate all of those great contributions and to work together as a community. I just want to wish everybody a very, very happy Vaisakhi. Vaisakhi di thanu lakh lakh vadai hove and a happy Sikh Heritage Month. Please ensure that you go out there and you talk about your culture, your religion, and tell people about your history, because as we tell other people, that is how we enrich other people and that is how we empower other people. Knowledge is power, and it's so important that we have events like this one to share the rich history of the Sikh community. ਬਹੁਤ ਮਾਣ ਵਾਲਾ ਦਿਨ ਹੈਗਾ। ਹਰ ਸਾਲ ਆਪਾਂ ਇਹ ਦਿਨ ਨੂੰ ਉਡੀਕਦੇ ਰਹਿੰਦੇ ਹਾਂ। ਅੱਜ 3 ਸਾਲਾਂ ਬਾਅਦ ਮੁੜ ਕੇ ਕਮਿਊਨਿਟੀ ਵਾਪਸ ਇਕੱਠੀ ਹੋਈ ਹੈ ਬਰੈਂਪਟਨ ਸਿਟੀ ਹਾਲ ਦੇ ਵਿੱਚ ਤੇ ਇੱਥੇ ਆਪਣਾ ਜੋ ਸਿੱਖ ਫਲੈਗ ਦੀ ਸੈਰੇਮਨੀ ਹੋਈ ਆ ਸਾਰਿਆਂ ਨੇ ਵੱਧ ਚੜ੍ਹ ਕੇ ਹਿੱਸਾ ਇਹਦੇ ਵਿੱਚ ਪਾਇਆ। ਬਹੁਤ ਖੁਸ਼ੀ ਹੋਈ ਆ। ਗਾਂ ਦੇ ਪ੍ਰੋਗਰਾਮ ਵੀ ਜਦੋਂ ਹੁਣ ਨਗਰ ਕੀਰਤਨ ਆਉਣਗੇ ਉਹਨਾਂ ਦੀ ਇਹ ਸ਼ੁਰੂਆਤ ਹੋ ਰਹੀ ਹੈ। ਸੋ ਇਹ ਦੇਖ ਕੇ ਬਹੁਤ ਖੁਸ਼ੀ ਹੋ ਰਹੀ ਹੈ ਦਿਲ ਨੂੰ। ਸਾਰੀ ਕਮਿਊਨਿਟੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਤੇ ਬਰੈਂਪਟਨ ਦੇ ਵਿੱਚ ਸਿੱਖ ਵਿਰਾਸਤ ਮੰਥ ਨੂੰ ਲੈ ਕੇ ਫਲੈਗ ਰੇਜ਼ਿੰਗ ਕੀਤਾ ਗਿਆ ਜੀ, ਜਿੱਥੇ ਕਿ ਜੋ ਅੰਟਾਰੀਓ ਸੂਬੇ ਦੇ ਵੱਖ-ਵੱਖ ਪੋਲੀਟੀਸ਼ੀਅਨ ਜੋ ਮੌਜੂਦਾ ਹਨ ਅਤੇ ਜਿਹੜੇ ਪਾਰਟਿਸਿਪੇਟ ਕਰ ਰਹੇ ਹਨ ਕਿਉਂਕਿ ਇਲੈਕਸ਼ਨ ਹੈ ਇਸ ਸਾਲ, ਅਤੇ ਮਿਊਨਿਸਪੈਲਿਟੀ ਦੇ ਜਿਹੜੇ ਵੱਖ-ਵੱਖ ਕਾਉਂਸਲਰ ਅਤੇ ਸਾਡੇ ਬਰੈਂਪਟਨ ਸਿਟੀ ਦੇ ਮੇਅਰ ਪੈਟਰਿਕ ਬਰੋਮ ਸਾਹਿਬ ਉਹਨਾਂ ਨੇ ਖਾਲਸਾ ਵਿਰਾਸਤ ਮੰਥ ਦੇ ਉੱਤੇ ਵਧਾਈਆਂ ਦਿੱਤੀਆਂ ਨੇ। ਅਤੇ ਜੋ ਵੀ ਪਾਰਟਿਸਿਪੇਟ ਕਰ ਰਹੇ ਹਨ ਜੋ ਕੌਂਸਲ ਦੀ ਜੋ ਇਲੈਕਸ਼ਨ ਹੋਣੀ ਹੈ ਮਿਊਨਿਸਪੈਲਿਟੀ ਦੀ, ਕਿਉਂਕਿ 2 ਇਲੈਕਸ਼ਨਾਂ ਹੋਣ ਜਾ ਰਹੀਆਂ ਹਨ ਅੰਟਾਰੀਓ ਦੇ ਵਿੱਚ, ਇੱਕ ਪ੍ਰੋਵਿੰਸ਼ੀਅਲ ਅਤੇ ਇੱਕ ਬਰੈਂਪਟਨ ਦੀ ਮਿਊਨਿਸਪੈਲਿਟੀ ਦੀ। ਉਹਨਾਂ ਦੇ ਬਹੁਤ ਸਾਰੇ ਨੁਮਾਇੰਦੇ ਇੱਥੇ ਪਹੁੰਚੇ ਅਤੇ ਬਹੁਤ ਸਾਰੀ ਸੰਗਤ ਪਹੁੰਚੀ। ਅਤੇ ਜੋ ਸਿੱਖ ਵਿਰਾਸਤ ਮੰਥ ਹੈ ਜੋ ਕੈਨੇਡਾ ਦੇ ਵਿੱਚ ਸਭ ਤੋਂ ਪਹਿਲਾਂ ਅੰਟਾਰੀਓ ਦੇ ਵਿੱਚ 2013 ਦੇ ਵਿੱਚ ਰੈਕੋਗਨਾਈਜ਼ ਕੀਤਾ ਗਿਆ ਸਰਕਾਰ ਦੇ ਵੱਲੋਂ, ਜੋ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜੋ ਇਹ ਕਮੇਟੀ ਆ ਸਿੱਖ ਹੈਰੀਟੇਜ ਆਰਗੇਨਾਈਜ਼ ਕਮੇਟੀ ਜਿਨ੍ਹਾਂ ਨੇ ਮਨਾਇਆ ਵਾ ਅਤੇ ਉੱਥੇ ਬਹੁਤ ਸਾਰੀ ਸੰਗਤ ਨੇ ਸ਼ਿਰਕਤ ਕੀਤੀ ਆ। ਅਤੇ ਮੇਰੇ ਵੱਲੋਂ ਜਗਦੇਵ ਸਿੰਘ ਤੂਰ ਦੇ ਵੱਲੋਂ ਇੱਕ ਵਾਰੀ ਫੇਰ ਜੋ ਇਹ ਟੈਲੀਵਿਜ਼ਨ ਦੇ ਉੱਤੇ ਤੁਸੀਂ ਵੇਖ ਰਹੇ ਹੋ ਅਤੇ ਨੈਕਸਟ ਈਅਰ ਆਉਣ ਵਾਲੇ ਸਾਲਾਂ ਦੇ ਵਿੱਚ ਇਹ ਫੇਰ ਫਲੈਗ ਸੈਰਮਨੀ ਹੋਣੀ ਹੈ। ਤੁਸੀਂ ਵੱਧ ਚੜ੍ਹ ਕੇ ਇਸ ਦੇ ਵਿੱਚ ਹਿੱਸਾ ਲੈਣਾ ਹੈ ਕਿਉਂਕਿ ਸਾਡੇ ਪੁਰਖਿਆਂ ਨੇ, ਸਾਡੇ ਬਜ਼ੁਰਗਾਂ ਨੇ 100 ਸਾਲ ਤੋਂ ਉੱਪਰ ਕੈਨੇਡਾ ਦੇ ਵਿੱਚ ਪਹੁੰਚ ਕੇ ਮੱਲਾਂ ਮਾਰੀਆਂ ਹਨ ਰਾਜਨੀਤਿਕ ਖੇਤਰ ਦੇ ਵਿੱਚ, ਪੋਲੀਟੀਕਲ ਰਾਜਨੀਤਿਕ ਖੇਤਰ ਦੇ ਵਿੱਚ, ਸਮਾਜਿਕ ਖੇਤਰ ਵਿੱਚ, ਧਾਰਮਿਕ ਖੇਤਰ ਦੇ ਵਿੱਚ। ਅਤੇ ਜੋ ਇਹ ਸਾਨੂੰ ਜੋ ਕੈਨੇਡਾ ਦੇਸ਼ ਹੈ ਸਾਨੂੰ ਆਜ਼ਾਦੀ ਦੀ ਗੱਲ ਕਰਨ ਦੀ ਜੋ ਸਾਨੂੰ ਬਹੁਤ ਵੱਡੀ ਰੈਕੋਗਨਾਈਜ਼ ਕਰਦਾ ਹੈ ਸਾਨੂੰ ਵੀ ਅਸੀਂ ਖੁੱਲ੍ਹ ਕੇ ਬੋਲ ਸਕਦੇ ਹਾਂ ਅਤੇ ਅਸੀਂ ਆਪਣੇ ਹੱਕਾਂ ਦੀ ਗੱਲ ਕਰ ਸਕਦੇ ਹਾਂ, ਅਸੀਂ ਆਪਣੇ ਧਰਮ ਦਾ ਪ੍ਰਸਾਰ ਕਰ ਸਕਦੇ ਹਾਂ ਅਤੇ ਸਾਰੀਆਂ ਕਮਿਊਨਿਟੀਆਂ ਦੇ ਨਾਲ ਰਲ ਮਿਲ ਕੇ ਅਸੀਂ ਸਾਰਿਆਂ ਦੇ ਦੁੱਖ ਸੁੱਖ ਵਿੱਚ ਸ਼ਾਮਲ ਹੁੰਦੇ ਹਾਂ ਅਤੇ ਸਾਰਿਆਂ ਦੀਆਂ ਜਿਹੜੀਆਂ ਸੈਲੀਬ੍ਰੇਸ਼ਨ ਆ ਉਹਨਾਂ ਦੇ ਵਿੱਚ ਵੀ ਅਸੀਂ ਜੋ ਸਾਡੀ ਕਮਿਊਨਿਟੀ ਹੈ ਵੱਧ ਚੜ੍ਹ ਕੇ ਹਿੱਸਾ ਲੈਂਦੀ ਹੈ। ਅੱਜ ਅਸੀਂ ਬਰੈਂਪਟਨ ਦੇ ਵਿੱਚ ਇਕੱਠੇ ਹੋਏ ਹਾਂ। ਬਰੈਂਪਟਨ ਦਾ ਸ਼ਹਿਰ ਜਿਹੜਾ ਵਾ ਉਹ ਇੱਕ ਇਹ ਸ਼ਹਿਰ ਆ
ਜਿੱਥੇ ਆਪਾਂ ਪੰਜਾਬ ਤੋਂ ਬਾਹਰ ਜੇ ਆਪਾਂ ਗੱਲ ਕਰੀਏ ਵੀ ਪੰਜਾਬੀਆਂ ਦੀ ਸਭ ਤੋਂ ਵੱਧ ਗੜ ਵਸੋਂ ਕਿੱਥੇ ਆ, ਕਨਸੈਂਟਰੇਸ਼ਨ ਕਿੱਥੇ ਆ ਪੰਜਾਬੀਆਂ ਦੀ, ਤਾਂ ਉਹ ਬਰੈਂਪਟਨ ਦੇ ਵਿੱਚ ਆ। ਅੱਜ ਅਸੀਂ 21 ਤਰੀਕ ਦਾ ਜਿੱਦਾਂ ਨਾ ਅਪ੍ਰੈਲ ਦਾ ਮਹੀਨਾ ਵਾ, ਸਿੱਖ ਹੈਰੀਟੇਜ ਮੰਥ ਲਈ ਜਿਹੜੇ ਅਸੀਂ ਫਲੈਗ ਰੇਜ਼ਿੰਗ ਓਸੀਅਨ ਕਰਕੇ ਹਟੇ ਆ। ਐਡਾ ਵੱਡਾ ਇਕੱਠ ਅਸੀਂ ਬਰੈਂਪਟਨ ਦੀ ਫਲੈਗ ਰੇਜ਼ਿੰਗ ਤੇ ਪਹਿਲੀ ਵਾਰੀ ਦੇਖਿਆ। ਸਾਡੇ ਮੇਅਰ ਪੈਟਰਿਕ ਬਰਾਊਨ ਅਤੇ ਅਣਗਿਣਤ ਜਿਹੜੇ ਇਲੈਕਟਡ ਅਫੀਸ਼ਲਸ ਨੇ ਉਹਨਾਂ ਨੇ ਆ ਕੇ ਕਮਿਊਨਿਟੀ ਦੇ ਨਾਲ ਗੱਲਬਾਤ ਕੀਤੀ, ਫੋਟੋਆਂ ਖਿਚਾਈਆਂ ਅਤੇ ਖਾਸ ਕਰਕੇ ਇਹ ਚੀਜ਼ ਦਾ ਉਹਨਾਂ ਨੇ ਪ੍ਰਤੀਕ ਦਿਖਾਇਆ ਕਿ ਉਹ ਸਿੱਖ ਕੌਮ ਦਾ ਜਿਹੜਾ ਫਲੈਗ ਆ ਉਹ ਇਸ ਵਕਤ ਸਿਟੀ ਹਾਲ ਬਰੈਂਪਟਨ ਦੇ ਉੱਤੇ ਲਹਿਰਾਇਆ ਜਾ ਰਿਹਾ ਵਾ। ਅਸੀਂ ਸਾਰੀ ਹੀ ਕਮਿਊਨਿਟੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਹਮੇਸ਼ਾ ਜਦੋਂ ਅਸੀਂ ਸੱਦਾ ਦਿੰਦੇ ਹਾਂ ਤਾਂ ਉਹ ਐਡੀ ਵੱਡੀ ਤਾਦਾਦ ਦੇ ਵਿੱਚ ਆ ਕੇ ਇੱਥੇ ਪਹੁੰਚਦੇ ਨੇ ਅਤੇ ਖਾਸ ਕਰਕੇ ਜਿਹੜੀ ਦੂਜੀਆਂ ਕਮਿਊਨਿਟੀਆਂ ਦੇ ਲੋਕ ਨੇ ਉਹਨਾਂ ਨੂੰ ਵੀ ਕਹਿੰਦੇ ਆ ਵੀ ਤੁਸੀਂ ਸਾਡੇ ਕੋਲ ਆਓ। ਅਤੇ ਖਾਸ ਕਰਕੇ ਜਿਹੜਾ ਫਲੈਗ ਰੇਜ਼ਿੰਗ ਸੈਰੇਮਨੀ ਅੱਜ ਇੱਥੇ ਹੋਈ ਅਸੀਂ ਸਾਰੇ ਦੀ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ। ਸਾਰੀਆਂ ਜਿਹੜੀਆਂ ਸਾਡੀਆਂ ਸੱਭਿਆਚਾਰਕ ਜਥੇਬੰਦੀਆਂ, ਪੰਥਕ ਜਥੇਬੰਦੀਆਂ, ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ। ਮੈਂ ਇਹੀ ਕਹੂੰਗਾ ਵੀ ਅਗਲੇ ਸਾਲ ਵੀ ਜਦੋਂ ਇਹ ਫਲੈਗ ਰੇਜ਼ਿੰਗ ਸੈਰੇਮਨੀਜ਼ ਹੋਣਗੀਆਂ ਤਾਂ ਤੁਸੀਂ ਆਪਦੇ ਪਰਿਵਾਰਾਂ ਸਮੇਤ ਇੱਥੇ ਪਹੁੰਚੋ। As my brother Harpreet had said, I am a born and raised Brampton, both Sikh and a police officer and a public servant, as are many of our elected officials. And can I tell you that today's Sikh flag raising ceremony is very personal to me and to our community. And we want to let everybody know that this vibrant community that we know as the Sikh community is something very special, not only to Brampton, but to the world. We have put in countless hours of selfless service to support the community locally and everybody else within the region appeal and within globally. And we want to say thank you for this time, thank you for the support, and thank you for the opportunity to be part of this flag raising ceremony. It means a tremendous amount to both the Peter Regional Police